ਤੇ ਮੰਨ ਲਓ ਆ ਬੁਲਟ ਮੰਨ ਲਓ ਔਨ ਆ, ਠੀਕ ਹੈ, ਸਟਾਰਟ ਆ ਇਹ। ਤੇ ਜਦੋਂ ਸਟਾਰਟ ਤੇ ਆਪਾਂ ਇਹਨੂੰ ਐ ਬੰਦ ਕਰਕੇ ਇੱਕੋ ਹੱਥ ਔਨ ਕਰ ਦਿੰਦੇ ਆ ਨਾ, ਕਲ ਸਵਿਚ ਨੂੰ ਔਨ ਆਫ ਕਰਦੇ ਆ ਤਾਂ ਇੰਜਣ ਬੰਦ ਹੋਣ ਲੱਗ ਜਾਂਦਾ, ਫਿਰ ਇੱਕੋ ਹੱਥ ਔਨ ਵੀ ਹੋਣ ਲੱਗ ਜਾਂਦਾ, ਯਾਨੀ ਕਿ ਉਹ ਥੋੜ੍ਹੀ RPM ਜਿਹੜੀ ਸਲੋ ਜਿਹੀ ਹੋ ਜਾਂਦੀ ਆ, ਦੂਜੀ ਕਰਨ ਜੀ ਲੱਗ ਜਾਂਦਾ। ਤੇ ਕਾਫੀ ਇਹਨੇ ਕਮੈਂਟ ਵੀ ਆਏ ਇਸੇ ਕਾਰਨ ਨੂੰ, ਤੇ ਮੈਂ ਕਿਹਾ ਚੱਲ ਦੇਖਦੇ ਆ ਕਰਕੇ। ਜੋ ਉਹ ਹੁੰਦਾ ਸੀਗਾ, ਦੇਖੋ ਤੁਸੀਂ ਆ ਕਲਿੱਪ ਦੇਖੋ, ਇਹ 'ਚ ਮਾੜਾ ਜਿਹੜੇ ਕਿ ਕਾਰਬੋਰੇਟਰ ਤੋਂ ਬਿਨਾਂ ਜਿਹਦੇ EFI ਸਿਸਟਮ ਆ ਵੀ ਇਹ ਪਟਾਕਾ ਨਹੀਂ ਮਾਰਦਾ, ਵੀ ਜੋ ਕੁਛ ਮਰਜ਼ੀ ਕਰ ਲਓ, ਬੈਂਡ ਚੇਂਜ ਕਰ ਲਓ, ਸਲਾਂਸਰ ਚੇਂਜ ਕਰ ਲਓ, ਵੀ ਕੁਛ ਵੀ ਕਰ ਲਓਗੇ ਪਰ ਪਟਾਕਾ ਨਹੀਂ ਮਾਰੂਗਾ, ਇਹ ਪਟਾਕਾ ਨਹੀਂ ਮਾਰਦਾ। ਪਰ ਮੇਰੇ ਨਾਲ ਕੀ ਹੋਇਆ ਤੁਹਾਨੂੰ ਮੈਂ ਦੱਸਦਾ। ਮੈਂ ਅੱਜ ਮੈਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਆ ਪ੍ਰਦੀਪ ਤੇ ਤੁਸੀਂ ਦੇਖ ਰਹੇ ਹੋ ਪ੍ਰਦੀਪ ਵਲੌਗਸ। ਤੇ ਅੱਜ ਮੈਂ ਤੁਹਾਨੂੰ ਦੱਸੂਗਾ ਵੀ BS6 ਜਿਹੜਾ ਉਹ ਪਟਾਕਾ ਮਾਰਦਾ ਕਿ ਨਹੀਂ ਮਾਰਦਾ। ਵੈਸੇ ਤਾਂ ਮੈਂ ਤੁਹਾਨੂੰ ਕਈ ਵਾਰ ਦੱਸਿਆ ਵੀ BS6 ਜਿਹੜਾ ਬੁਲਟ ਆ, ਆਹ ਜਿਹੜਾ ਖੜਾ, ਜਿਹੜੇ ਕਿ ਕਾਰਬੋਰੇਟਰ ਤੋਂ ਬਿਨਾਂ ਜਿਹਦੇ EFI ਸਿਸਟਮ ਆ, ਵੀ ਇਹ ਪਟਾਕਾ ਨਹੀਂ ਮਾਰਦਾ, ਵੀ ਜੋ ਕੁਛ ਮਰਜ਼ੀ ਕਰ ਲਓ, ਬੈਂਡ ਚੇਂਜ ਕਰ ਲਓ, ਸਲਾਂਸਰ ਚੇਂਜ ਕਰ ਲਓ, ਵੀ ਕੁਛ ਵੀ ਕਰ ਲਓਗੇ ਪਰ ਪਟਾਕਾ ਨਹੀਂ ਮਾਰੂਗਾ ਇਹ। ਤੁਹਾਨੂੰ ਮੈਂ ਗੱਲ ਕਹੀ ਸੀ ਤੇ ਸ਼ਾਇਦ ਤੁਹਾਨੂੰ ਵੀ ਇਹ ਪਤਾ ਹੋਊ ਵੀ BS6 ਆ ਉਹ ਪਟਾਕੇ ਨਹੀਂ ਮਾਰਦਾ। ਤੇ ਤੁਸੀਂ ਹੋਰ ਵੀ ਦੇਖਿਆ ਹੋਊ YouTube ਤੇ ਤੁਸੀਂ ਸ਼ਾਇਦ ਆਪ ਵੀ ਕਦੇ ਟਰਾਈ ਕਰਿਆ ਹੋਊ ਵੀ ਜਿਹੜਾ BS6 ਆ ਪਟਾਕਾ ਨਹੀਂ ਮਾਰਦਾ। ਪਰ ਮੇਰੇ ਨਾਲ ਕੀ ਹੋਇਆ ਤੁਹਾਨੂੰ ਮੈਂ ਦੱਸਦਾ। ਮੈਂ ਅੱਜ ਮੈਂ ਕਰ ਰਿਹਾ ਸ਼ੂਟ 1 ਤਰੀਕ ਨੂੰ, ਤੇ ਕੱਲ੍ਹ ਮੈਂ 31 ਤਰੀਕ ਨੂੰ ਵੈਸੇ ਹੀ ਮੈਂ ਖੜਾ ਸੀ ਤੇ ਅਸੀਂ ਮਾੜਾ ਸਾਈਡ ਤੇ ਗਏ ਤੇ ਉੱਥੇ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਹੈਵੀ ਕਿੱਟ ਵਾਲੀ ਆਵਾਜ਼ ਨਹੀਂ ਹੁੰਦੀ, ਜਿਵੇਂ ਆਪਾਂ ਇੰਜਣ ਕਲ ਸਵਿਚ ਹੁੰਦੀ ਹੈ ਜਿਹੜੀ। ਤੇ ਮੰਨ ਲਓ ਆ ਬੁਲਟ ਮੰਨ ਲਓ ਔਨ ਆ, ਠੀਕ ਹੈ, ਸਟਾਰਟ ਆ ਇਹ। ਤੇ ਜਦੋਂ ਸਟਾਰਟ ਤੇ ਆਪਾਂ ਇਹਨੂੰ ਐ ਬੰਦ ਕਰਕੇ ਇੱਕੋ ਹੱਥ ਔਨ ਕਰ ਦਿੰਦੇ ਆ ਨਾ, ਕਲ ਸਵਿਚ ਨੂੰ ਔਨ ਆਫ ਕਰਦੇ ਆ ਤਾਂ ਇੰਜਣ ਬੰਦ ਹੋਣ ਲੱਗ ਜਾਂਦਾ, ਫਿਰ ਇੱਕੋ ਹੱਥ ਔਨ ਵੀ ਹੋਣ ਲੱਗ ਜਾਂਦਾ, ਯਾਨੀ ਕਿ ਉਹ ਥੋੜ੍ਹੀ RPM ਜਿਹੜੀ ਸਲੋ ਜਿਹੀ ਹੋ ਜਾਂਦੀ ਆ, ਦੂਜੀ ਕਰਨ ਜੀ ਲੱਗ ਜਾਂਦਾ। ਤੇ ਕਾਫੀ ਇਹਨੇ ਕਮੈਂਟ ਵੀ ਆਏ ਇਸੇ ਕਾਰਨ ਨੂੰ, ਤੇ ਮੈਂ ਕਿਹਾ ਚੱਲ ਦੇਖਦੇ ਆ ਕਰਕੇ। ਜੋ ਉਹ ਹੁੰਦਾ ਸੀਗਾ, ਦੇਖੋ ਤੁਸੀਂ ਆ ਕਲਿੱਪ ਦੇਖੋ, ਇਹ 'ਚ ਮਾੜਾ ਹੋਇਆ ਸੀਗਾ ਉੱਕਣ, ਪਰ ਜ਼ਿਆਦਾ ਨਹੀਂ ਹੋਇਆ ਕਿਉਂਕਿ ਇਹਨੂੰ ਔਨ ਆਫ ਕਰਦੇ ਆ ਤਾਂ ਬੰਦ ਹੋ ਜਾਂਦਾ ਸੀਗਾ। ਪਰ ਇੱਕ ਅੱਧੀ ਵਾਰ ਜਾਣੀ ਹੈਗਾ ਵੀ ਮਾੜਾ ਜਾ ਜਾਂਦਾ, ਉਹ ਵੀ 2 ਸਕਿੰਟ ਵਾਸਤੇ, ਬਹੁਤ ਹੀ ਘੱਟ ਟਾਈਮ ਵਾਸਤੇ ਇਹਦੀ ਜਾਣੀ ਕਿ ਹੈਵੀ ਸਾਊਂਡ ਜੀ ਹੋਈ ਸੀਗੀ ਬਿਨਾਂ ਕੋਈ ਹੈਵੀ ਹੋਵੀ ਕਿੱਟ ਤੇ ਤੁਸੀਂ ਪਹਿਲਾਂ ਤਾਂ ਕਲਿੱਪ ਦੇਖੋ ਜਿਹਦੀ ਪਹਿਲਾਂ ਦੀ ਸਲੋ ਸਾਊਂਡ ਹੋਈ ਸੀ। ਤੇ ਕਾਫੀ ਜਣੇ ਦੇ ਕਮੈਂਟ ਆਉਂਦੇ ਸੀਗੇ ਵੀ ਇਹਦੀ ਕਲ ਸਵਿਚ ਔਨ ਆਫ ਕਰਨਾ ਇਹਦੀ ਹੈਵੀ ਸਾਊਂਡ ਹੋ ਜਾਂਦੀ ਹੈ। ਤੇ ਦੇਖਦੇ ਆ ਕਰਕੇ। ਦੇਖੋ ਤੁਸੀਂ ਦੇਖ ਸਕਦੇ ਹੋ ਬਿਲਕੁਲ ਥੋੜ੍ਹੀ ਜਿਹੀ ਹੋਈ ਸੀਗੀ ਕਿਉਂਕਿ ਉਹ ਇੰਜਣ ਬੰਦ ਹੋ ਗਿਆ ਸੀ ਤੇ ਦੁਬਾਰਾ ਔਨ ਹੋਇਆ ਤਾਂ ਕਰਕੇ ਉਹ ਹੋ ਗਿਆ ਸੀਗਾ, ਤੇ ਦੁਬਾਰਾ ਹੀ ਦੇ ਦਿਆਂ ਕਰਕੇ। ਦੇਖੋ ਜਾਣੀ ਬਹੁਤ ਹੀ ਘੱਟ ਚਾਂਸ ਨੇ ਇਹਨੂੰ ਦੁਬਾਰੇ ਉਹ ਔਨ ਹੋਣ ਦੇ, ਉਹ ਵਿੱਚ। ਤੇ ਜਿਵੇਂ ਕਿ ਹੁਣ ਤੁਸੀਂ ਦੇਖਿਆ ਵੀ ਇਹਦੀ ਜਿਹੜੀ ਸਾਊਂਡ ਆ ਥੋੜ੍ਹੀ ਸਲੋ ਹੋਈ ਸੀ ਪਰ ਥੋੜ੍ਹੇ ਟਾਈਮ ਵਾਸਤੇ। ਤੇ ਮੈਂ ਇੱਕ ਨੇ ਟਰਾਈ ਕਰਦਾ ਰਿਹਾ, ਮੈਂ 2-3 ਵਾਰ ਕੀਤਾ। ਤੇ ਜਦੋਂ 2-3 ਵਾਰ ਕੀਤਾ ਤਾਂ ਇੱਕ ਵਾਰ ਥੋੜ੍ਹੀ ਰੇਸ ਦੇ ਕੇ ਬੰਦ ਔਨ ਆਫ ਕੀਤਾ ਤਾਂ ਇਹਨੇ ਪਟਾਕਾ ਮਾਰਿਆ। ਤੁਹਾਨੂੰ ਮੈਂ ਉਹਦੀ ਹੁਣ ਮੇਰੀ ਤੁਹਾਨੂੰ ਕਲਿੱਪ ਦਿਖਾਉਣਾ, ਤੇ ਉਹ ਦੇਖੋ ਹੁਣ ਤੁਸੀਂ ਕਲਿੱਪ। ਤੇ ਹੁਣ ਦੇਖਦੇ ਹਾਂ। ਤੇ ਹੁਣ ਜਿਵੇਂ ਤੁਸੀਂ ਸੁਣਿਆ ਜਿਹੜਾ ਪਟਾਕੇ ਦੀ ਆਵਾਜ਼ ਸੁਣੀ ਉਹ ਤੁਸੀਂ ਪਿਛਿਊ ਬੇਕਾਰ ਜੀ ਪਟਾਕੇ ਦੀ ਆਵਾਜ਼ ਸੁਣੀ, ਪਰ ਜਿਹੜਾ ਵੀਡੀਓ ਦੇ ਵਿੱਚ ਨਾ ਮੈਂ ਸਹੀ ਦੱਸਾਂ ਮੈਂ ਦੇਖਿਆ ਵੀਡੀਓ ਦੇ ਵਿੱਚ ਉਹ ਪਟਾਕਾ ਲੱਗਿਆ ਹੀ ਨਹੀਂ, ਪਰ ਉਹ ਦੂਜੇ ਲੋਟ ਵਧੀਆ ਪਟਾਕਾ ਵੱਜਿਆ। ਜਿਵੇਂ ਆਪਾਂ ਸਟਾਰਟ ਕਰਕੇ ਦੇਸ਼ ਨੂੰ ਝਟਕਾ ਨਹੀਂ ਮਰਾਉਂਦੇ ਹੁੰਦੇ, ਉਵੇਂ ਦਾ ਜਾਣੀ ਵਧੀਆ ਜਿਹਾ ਪਟਾਕਾ ਵੱਜਿਆ। ਤੇ ਜਾਣੀ ਐਂ ਆ ਵੀ ਪਟਾਕਾ ਤਾਂ ਵੱਜਿਆ, ਜਾਣੀ ਕਿ ਕੋਈ ਕਦੇ ਮਿਸ ਮਾਰ ਜਾਂਦਾ, ਜਾਣੀ ਕਿ ਕਦੇ ਮਤਲਬ ਕਿ BS6 ਕਦੇ ਕਦਾਈ ਜਿਵੇਂ 10 ਤੁਸੀਂ 10 ਵਾਰੀ ਵਜਾਓਗੇ ਤਾਂ ਇੱਕ ਵਾਰ ਪਟਾਕਾ ਚਾਂਸਿਸ ਹੈਗੇ ਨੇ ਵੱਜੂ, ਉਹ ਵੀ ਉਵੇਂ BS4 ਜਾਂ ਫਿਰ ਪੁਰਾਣੇ ਬੁਲਟਾਂ ਵਾਂਗੂ ਨਹੀਂ ਵੱਜੂ, ਪਰ ਛੋਟਾ ਮੋਟਾ ਵੱਜੂ, ਪਰ ਪਟਾਕਾ ਵੱਜਦਾ। ਜੇ ਤੁਸੀਂ ਸਟਾਰਟ ਕਰਦੇ ਹੋ ਇਹਨੂੰ ਮਤਲਬ ਕਿ 10 ਕੁ ਵਾਰ ਮਾਰੋਗੇ ਤਾਂ ਇੱਕ ਵਾਰ ਵੱਜੂ, ਤੇ ਜੇ ਤੁਸੀਂ 10 ਵਾਰ ਮਾਰਨ ਦੀ ਮਤਲਬ ਕਿ ਪਟਾਕਾ ਮਾਰਨ ਦੀ ਕੋਸ਼ਿਸ਼ ਕਰੋਗੇ ਤਾਂ ਜਿਹੜਾ ਬੁਲਟ ਆ ਤੁਹਾਡਾ ਉਹ ਖਰਾਬ ਹੋਊ। ਮੈਂ ਤੁਹਾਨੂੰ ਦੱਸਦਾ ਕਿਵੇਂ। ਤੇ ਜਿਵੇਂ ਤੁਸੀਂ ਕਲਿੱਪ 'ਚ ਤਾਂ ਦੇਖਿਆ ਸੀ ਇੱਕ ਵਾਰੀ, ਪਰ ਹੁਣ ਦੁਬਾਰਾ ਤੋਂ ਵੀ ਕਰਕੇ ਦੇਖ ਲੈਂਦੇ ਹਾਂ ਵੀ ਅੱਜ ਮਾਰਦਾ ਕਿ ਨਹੀਂ ਮਾਰਦਾ। ਪਰ ਇਹਦੇ ਨਾਲ ਤੁਹਾਨੂੰ ਮੈਂ ਨੁਕਸਾਨ ਵੀ ਦੱਸੂ ਵੀ ਕੀ ਹੋਊਗਾ। ਇਹਦਾ ਸਟਾਰਟ ਆ ਤੇ ਮੈਂ ਥੋੜ੍ਹੀ ਰੇਸ ਦਿੱਤੀ ਸੀਗੀ। ਤੇ ਹੁਣ ਤੁਸੀਂ ਦੇਖਿਆ ਹੁਣ ਨਹੀਂ ਕੁਛ ਵੀ ਕਰ ਰਿਹਾ, ਤੇ ਜ਼ਿਆਦਾ ਮੈਂ ਕਰਨਾ ਵੀ ਨਹੀਂ ਚਾਹੁੰਦਾ। ਤੇ ਤੁਹਾਨੂੰ ਦੱਸਦਾ, ਜੇ ਤੁਸੀਂ ਇਹਨੂੰ ਜ਼ਿਆਦਾਤਰ ਔਨ ਆਫ ਕਰੋਗੇ ਤਾਂ ਜਿਹੜੀ ਤੁਹਾਨੂੰ ਆਹ ਦੇਖੋ ਜਿਹੜੀ ਫਿਊਲ ਵਾਲੀ ਮੋਟਰ ਆ ਇਹਦੀ ਆ ਵਾਈਟ ਕਲਰ ਦੀ ਤੁਸੀਂ ਦੇਖ ਸਕਦੇ ਹੋ ਆਹ ਵਾਲੀ, ਇਹ ਔਨ ਹੁੰਦੀ ਆ ਆਫ ਹੁੰਦੀ ਆ, ਔਨ ਹੁੰਦੀ ਆ ਆਫ ਹੁੰਦੀ ਆ, ਔਨ ਆਫ
ਤੁਹਾਨੂੰ ਪਤਾ ਹੀ ਹੈ, ਤੁਸੀਂ ਬਾਹਰ ਜਾਣੀ ਸੋਚੋ ਤੁਸੀਂ ਛੇੜੋਗੇ ਔਨ ਆਫ ਕਰੋਗੇ ਤਾਂ ਇਹ ਮੋਟਰ ਤੁਹਾਡੀ ਖਰਾਬ ਹੋ ਜਾਊਗੀ ਤੇ ਇਹ ਮੋਟਰ ਤੁਹਾਨੂੰ ਬਹੁਤ ਹੀ ਮਹਿੰਗੀ ਪੈ ਜੂ ਫਿਰ ਏਜੰਸੀ 'ਚ। ਮੈਨੂੰ ਨਹੀਂ ਲੱਗਦਾ ਜੇ ਤੁਸੀਂ ਇੱਕ ਵਾਰ ਖਰਾਬ ਕਰ ਲਈ ਤਾਂ ਮੁੜ ਕੇ ਪਟਾਕਾ ਵਜਾਉਣ ਦੀ ਸੋਚੋਗੇ ਵੀ। ਤੇ ਜਾਣੀ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਪਟਾਕਾ ਮਾਰਨਾ ਤੁਹਾਡੇ ਬੁਲਟ ਲਈ ਵੀ ਸਿਹਤ ਲਈ ਚੰਗਾ ਨਹੀਂ ਹੈਗਾ ਤੇ ਆਸ-ਪਾਸ ਦੇ ਲੋਕਾਂ ਲਈ ਵੀ ਚੰਗਾ ਨਹੀਂ ਹੈਗਾ, ਕਿਉਂਕਿ ਆਪਾਂ ਨੂੰ ਪਟਾਕੇ ਵੈਸੇ ਨਹੀਂ ਵਜਾਉਣੇ ਚਾਹੀਦੇ। ਤੇ ਜਿਨ੍ਹਾਂ ਦੇ ਪਟਾਕੇ ਵੱਜਦੇ ਨੇ ਜਿਵੇਂ ਪੁਰਾਣੇ ਬੁਲਟਾਂ ਦੇ, ਪਲੀਜ਼ ਮੇਰੀ ਤਾਂ ਇਹੀ ਉਹ ਆ ਰਿਕਮੈਂਡੇਸ਼ਨ ਵੀ ਪਟਾਕੇ ਨਾ ਵਜਾਇਆ ਕਰੋ। ਤੇ BS6 ਤਾਂ ਵੈਸੇ ਮਾਰਦਾ ਹੀ ਨਹੀਂ, ਜੇ ਬਾਈ ਚਾਂਸ ਇੱਕ ਅੱਧਾ ਮਾਰ ਜੇ ਵੀ ਛੋਟਾ ਜਿਹਾ ਮਾਰਦਾ, ਕਦੇ ਕਦਾਈ ਮਾਰ ਲੈਂਦਾ, ਪਰ ਜਾਣੀ ਤੁਸੀਂ ਫੁੱਲ ਜ਼ੋਰ ਲਾਓਗੇ ਫਿਰ ਕਿਤੇ ਇੱਕ ਵੱਜੂ, ਮੁਸ਼ਕਿਲ ਆ ਜਾਣੀ ਪਟਾਕਿਆਂ ਵਾਲਾ ਸਿਸਟਮ ਦਾ। ਤੁਹਾਨੂੰ ਹੁਣ ਲੱਗ ਗਿਆ ਪਤਾ, ਮੈਨੂੰ ਵੀ ਪਤਾ ਨਹੀਂ ਸੀ ਵੀ, ਮੈਨੂੰ ਤਾਂ ਇਹ ਬਿਲਕੁਲ ਨਹੀਂ ਮਾਰਦਾ, ਪਰ ਕਦੇ ਕਦਾਈ ਹੋ ਜਾਂਦਾ ਵੀ ਇਹ ਤੋਂ ਵੀ ਇਹ ਵੀ ਸਿਚੁਏਸ਼ਨ ਜਿਹੜੀ ਅੰਡਰ ਕੰਟਰੋਲ ਹੋ ਜਾਂਦੀ ਹੈ, ਫਿਰ ਇੱਕ ਅੱਧਾ ਪਟਾਕਾ ਮਾੜਾ ਮੋਟਾ ਮਾਰ ਜਾਂਦਾ। ਪਰ ਉਹ ਵਾਲੇ ਪਟਾਕੇ ਨੂੰ ਕਈ ਲੋਕ ਪਟਾਕਾ ਵੀ ਨਹੀਂ ਕਹਿਣਗੇ, ਪਰ ਉਹ ਪਟਾਕਾ ਹੀ ਸੀ ਕਿਉਂਕਿ ਉਹ ਕਿਲ ਸਵਿਚ ਔਨ ਆਫ ਨਾਲ ਵੱਜਿਆ ਤੇ ਕਾਫੀ ਵੱਜਿਆ ਸੀਗਾ। ਪਰ ਵੀਡੀਓ ਦੇ ਵਿੱਚ ਬਿਲਕੁਲ ਵੀ ਉਹ ਪਟਾਕੇ ਦੀ ਆਵਾਜ਼ ਨਹੀਂ ਸੁਣੀ, ਤੇ ਆਵਾਜ਼ ਤੁਸੀਂ ਦੇਖਿਆ ਹੀ ਸੁਣਿਆ ਹੀ ਹੋ ਕਿਵੇਂ ਜੀ ਪਿਛਕਿਉਂ ਜੀ ਹੋਰ ਟਾਈਪ ਜੀ ਦੀ, ਤੇ ਨਹੀਂ ਪਟਾਕੇ ਵਾਲੀ ਸਾਊਂਡ ਨਹੀਂ, ਪਰ ਉਹ ਅਸਲ ਜਦੋਂ ਮੈਂ ਅਸਲ 'ਚ ਸੁਣੀ ਤਾਂ ਬਿਲਕੁਲ ਪਟਾਕੇ ਵਾਲੀ ਉਹ ਸਾਊਂਡ ਸੀ। ਤੇ ਜੇ ਬਾਈ ਚਾਂਸ ਤੁਹਾਡੀ ਖ਼ਰਾਬ ਹੁੰਦੀ ਆ ਫਿਊਲ ਵਾਲੀ ਮੋਟਰ ਜੀ ਵਾਈਟ ਕਲਰ ਦੀ, ਤਾਂ ਤੁਹਾਨੂੰ ਇਹ 8-9 ਹਜ਼ਾਰ ਦਾ ਝਟਕਾ ਦੇ ਸਕਦੀ ਹੈ, ਮਤਲਬ 8-9 ਹਜ਼ਾਰ ਦੀ ਪੈਂਦੀ ਆ ਜਿੱਥੇ ਤੱਕ ਮੈਨੂੰ ਪਤਾ। ਤੇ ਜਾਣੀ ਕਿ ਇਹ ਖ਼ਰਾਬ ਹੋਊ, ਵੱਧ ਤੋਂ ਵੱਧ ਹੋਰ ਨਹੀਂ ਕੁਛ ਹੁੰਦਾ ਜੇ ਤੁਸੀਂ ਦੁਬਾਰੇ ਔਨ ਆਫ ਜੀ ਕਰੋਗੇ। ਤੇ ਮੇਰੀ ਸਲਾਹ ਤਾਂ ਇਹੀ ਆ ਵੀ ਬਿਲਕੁਲ ਪਟਾਕੇ ਨਾ ਵਜਾਇਓ। ਤੇ ਤੁਸੀਂ ਹੁਣ ਦੇਖ ਹੀ ਸਕਦੇ ਹੋ, ਆਪਾਂ ਹੁਣ ਮੈਨੂੰ ਕਮੈਂਟ ਕਰਕੇ ਸੀਗਾ ਜ਼ਰੂਰ ਦੱਸਿਓ ਵੀ ਆਪਾਂ ਅਗਲੀ ਵੀਡੀਓ ਕਾਹਦੇ 'ਤੇ ਲੈ ਕੇ ਆਈਏ। ਤੇ ਮੇਰੀ ਤਾਂ ਸਲਾਹ, ਮੈਨੂੰ ਤਾਂ ਲੱਗਦਾ ਵੀ ਮੈਂ ਹੁਣ ਅਗਲੀ ਵੀਡੀਓ ਸ਼ਾਇਦ ਅਲੋਏ ਵੀਲਸ 'ਤੇ ਲੈ ਕੇ ਆਊਂਗਾ, ਵੀ ਮੈਨੂੰ ਮਰਸੀਡੀਜ਼ ਵਾਲੇ ਵਗੈਰਾ ਸਭ ਕੁਝ ਡਿਟੇਲ 'ਚ ਦੱਸੂੰਗਾ। ਅਲੋਇਜ਼ ਬਾਰੇ, ਬੈਂਡ ਬਾਰੇ ਦੱਸਤਾ, ਸਲੈਂਸ ਬਾਰੇ ਵੀ ਸਭ ਨੂੰ ਪਤਾ ਹੀ ਆ, ਮੈਂ ਦੱਸਿਆ ਹੋਇਆ ਵੈਸੇ ਪੁਰਾਣੀ ਵੀਡੀਓ ਦੇ ਵਿੱਚ। ਅਲੋਇਜ਼ ਬਾਰੇ ਡਿਟੇਲ 'ਚ ਗੱਲ ਕਰਾਂਗੇ ਤੇ ਅਗਲੀ ਵੀਡੀਓ ਦੇ ਵਿੱਚ। ਤੇ ਹੋਰ ਵੀ ਮੈਨੂੰ ਕਮੈਂਟ ਕਰਕੇ ਠੀਕ ਆ ਦੱਸੀ ਚੱਲਿਓ ਵੀ ਆਪਾਂ ਰੂਟਸ ਦੇ ਹਾਰਨ ਵੀ ਹੁਣ ਛੇਤੀ ਲਵਾਵਾਂਗੇ, ਪਰ ਕੋਈ ਹੋਰ ਚੀਜ਼ ਦੀ ਪਲੈਨਿੰਗ ਚੱਲ ਰਹੀ ਆ ਤੇ ਉਹ ਵੀ ਤੁਹਾਨੂੰ ਛੇਤੀ ਹੀ ਦੇਖਣ ਨੂੰ ਮਿਲੂਗੀ, ਉਮੀਦ ਤਾਂ ਹੀ ਆ। ਤੇ ਤੁਸੀਂ ਬਾਕੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕੀਤਾ। ਤੇ ਮੇਰੀ ਇੰਸਟਾਗ੍ਰਾਮ ID ਹੈਗੀ ਆ Pradeep_vlogs, ਉਹ 'ਤੇ ਵੀ ਤੁਸੀਂ ਮੈਨੂੰ ਜਾ ਕੇ ਇੰਸਟਾਗ੍ਰਾਮ 'ਤੇ ਫੋਲੋ ਕਰ ਸਕਦੇ ਆ। ਤੇ ਅੱਜ ਦੀ ਵੀਡੀਓ ਬਸ ਉਰੇ ਤੱਕ ਹੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰ ਦਿਓ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਬਾਏ ਬਾਏ।